ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਰੈਸਪੀ ਬਣਾਉਣ ਜਾ ਰਹੇ ਹਾਂ ਬਹੁਤ ਹੀ ਕੁਇਕ ਸਨੈਕ ਰੈਸਪੀ ਹੈ। ਇਹਨੂੰ ਤੁਸੀਂ ਕਿਸੇ ਵੀ ਪਾਰਟੀ ਵਗੈਰਾ ਤੇ ਬਣਾ ਸਕਦੇ ਹੋ। ਸੋ ਆਓ ਅੱਜ ਆਪਾਂ ਦੇਖਦੇ ਹਾਂ ਕਿ ਇਹ ਰੈਸਪੀ ਕਿੱਦਾਂ ਬਣਦੀ ਹੈ, ਜਿਹਦਾ ਨਾਮ ਹੈ ਗਾਰਲਿਕ ਬ੍ਰੈਡ। ਮਾਈਕ੍ਰੋਵੇਵ ਨੂੰ ਕਨਵੈਕਸ਼ਨ ਮੋਡ ਤੇ ਲਗਾ ਕੇ ਸਟਾਰਟ ਕਰ ਦੇਵਾਂਗੇ। ਇਸ ਰੈਸਿਪੀ ਲਈ ਸਾਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਗਾਰਲਿਕ ਬ੍ਰੈਡ, ਬੋਇਲਡ ਕੌਰਨਸ, 2 ਕੈਪਸਿਕਮ ਚੌਪਡ, ਪਨੀਰ ਜੋ ਕਿ ਆਪਾਂ ਮੈਸ਼ ਕਰ ਲਿਆ, 1 ਟੋਮੈਟੋ ਜੋ ਕਿ ਆਪਾਂ ਚੌਪ ਕਰ ਲਿਆ, ਪਾਸਤਾ ਪਿਜ਼ਾ ਸੌਸ, ओरिगेनो, रेड चिली सॉस, सॉल्ट टू टेस्ट एंड सॉस, गार्लिक पेस्ट, मेयोनीज एंड चीज़ जो कि आप मैश कर लिया। सब तो पहला असी पा देवांगे कॉर्नस, कैप्सिकम, पनीर, टोमैटो। इस सारे मिक्सचर नूं आपां मिक्स कर लेने। थोड़ा मिक्सचर असी मिक्स कर चुके हैं। हुण असी ऐड करांगे इहदे विच पिज़्ज़ा पास्ता सॉस 1 टेबलस्पून, 1 चम्मच नमक, अपने अकॉर्डिंगली तुसी नमक ऐड कर सकते हो। एंड द मोस्ट इम्पोर्टेंट थिंग गार्लिक पेस्ट, इन तुसी अराउंड 1.5 टेबलस्पून पाना। नाउ वी विल ऐड मेयोनीज। ये तुसी 2 वड्डे चम्मच पा सकते हो मेयोनीज के, बाकी तुहाडी अपनी मर्जी है तुसी कितनी पाना चाहते हो। रेड चिली सॉस, रेड सॉस, हम असी ये सारे मिक्सचर को गार्लिक ब्रेड के उत्ते लगा देंगे। Now we will add mozzarella cheese on it. Now it's ready to cook। ਹੁਣ ਅਸੀਂ ਇਹਨੂੰ ਮਾਈਕ੍ਰੋਵੇਵ ਦੇ ਵਿੱਚ ਗ੍ਰਿਲ ਆਪਸ਼ਨ ਤੇ ਜਾ ਕੇ ਇਹਨੂੰ ਥੋੜੀ ਦੇਰ ਲਈ ਗ੍ਰਿਲ ਕਰਾਂਗੇ। ਹੁਣ ਅਸੀਂ ਗਾਰਲਿਕ ਬ੍ਰੈਡ ਨੂੰ ਮਾਈਕ੍ਰੋਵੇਵ ਦੇ ਵਿੱਚ ਰੱਖ ਦਿੱਤਾ। ਹੁਣ ਅਸੀਂ ਇਹਨੂੰ ਬੰਦ ਕਰਕੇ ਗ੍ਰਿਲ ਤੇ ਜਾ ਕੇ ਇਹਨੂੰ 7 ਮਿੰਟਸ ਦਾ ਟਾਈਮ ਲਗਾ ਦਾਂਗੇ। ਹੁਣ ਸਾਡੀ ਗਾਰਲਿਕ ਬ੍ਰੈਡ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਓਰੀਗੈਨੋ ਦੇ ਨਾਲ। ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਸਾਡੇ YouTube ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਐਕਸਪੀਰੀਅੰਸ ਸਾਨੂੰ ਸ਼ੇਅਰ ਕਰਨ ਲਈ ਸਾਡੇ Instagram ਪੇਜ that.couple2 ਦੇ ਵਿੱਚ ਸ਼ੇਅਰ ਜ਼ਰੂਰ ਕਰਿਓ।